मंगो दुआ के शाला इंजदा नसीब होवे। मंगो दुआ के शाला इंजदा नसीब होवे। जद आवे मौत मैनू, जद आवे मौत मैनू, सोना करीब होवे। मंगो दुआ के शाला इंजदा नसीब होवे। जिस वेले विच कबर दे सोना कदम टिकावे। जिस वेले विच कबर दे। बिस्मिल्लाहिर्रहमानिर्रहीम। अस्सलामु अलैकुम नाज़रीन, तुहाडे सामने मैं अगली वीडियो दे नाल हाज़र हाँ। तुसीं देख रहे हो कि एक 5 चीज़ों का मरकब है जो तुहाडे सामने पेश किया जा रहा है। उम्मीद है कि इंशाअल्लाह तुहानूं वीडियो अच्छी लगेगी। इहनूं तुसीं लाइक करियो, शेयर करियो और सबसक्राइब लाजमी करियो। और वीडियो के थले एक बैल का निशान है, उसनों भी लाजमी दबाना होएगा। उसका फायदा ये होएगा कि हर नवी आने वाली वीडियो जी है वो तुहाडे सामने जल्दी जी ना वो शो हो जाएगी, पेश हो जाएगी, वो जल्दी तुहानूं मिल जाएगी। दोस्तों ए देखो, ए 5 चीज़ों का जो मरकब है तुहाडे सामने जो रखा जा रहा है, ये खांसी के वास्ते बड़ी ही अच्छी चीज़ है और बड़ी ही आला चीज़ है और बहुत ही ज़बरदस्त चीज़ है। तो ये जनाब ए 5 चीज़ां वैसे तो कोई तारफ दी मोहताज तो नहीं है, लेकिन फिर भी दसना जरा ना वो साडा फर्ज होंदा है। ते सब तो पहले मैं तुहानूं दसां कि ए तुसीं देख रहे हो, ए चीज़ हैगी है सुंड। और इसनूं मुख्तलिफ नामों तो भी पुकारिया जाता है। इनके मुख्तलिफ नाम तुहानूं वीडियो में दिखा देंगे। यह सुंड और तुसी कम अज़ कम जदों भी चीज़ खरीदन जाओ ज़रा अच्छी साफ सुथरी सेहतमंद होनी चाहिए है। जिन्नी जड़ी बूटी अच्छी होएगी, ताज़ी होएगी, सेहतमंद होएगी, उन्ने नाल जरा है कि फ़ायदा ज़्यादा होएगा और सेहत वास्ते भी ज़्यादा अच्छी होगी। दूसरे नंबर पे तुसी देखो आइटम है मलट्ठी। मलट्ठी भी कोशिश करियो कि ताज़ी होवे, साफ सुथरी जड़ी बूटी की जड़ होनी चाहिए है। और तीसरे नंबर पे देख रहे हो तुसी काली मिर्च। काली मिर्च और इस तो अगे जनाब है फिलफिल दराज। देखो अल्लाह ताला दी शान है कि अल्लाह सोने ने कैसियां कैसियां चीज़ां पैदा कीतियां ने। जिस तरह एक खुश्क शतूत होंदा ना, शक्ल इनकी इस तरह की, लेकिन ये शतूत नहीं है। ये एक अलहदा जड़ी बूटी का फल है, फिलफिल दराज, और इनू मग भी कहा जाता है। और अगली आइटम तुसी देख रहे हो है, देखने नूं ते इस तरह दी काफ़ी आइटमां होंदियां ने, लेकिन ये वो चीज़ नहीं है
ਇਸ ਦਾ ਨਾਮ ਹੈ ਤਨਕਾਰ। ਇਸ ਦਾ ਨਾਮ ਹੈ ਤਨਕਾਰ। ਹੁਣ ਬਣਾਉਣ ਦਾ ਤਰੀਕਾਕਾਰ ਇਹ ਵੇ ਕਿ ਇਹ ਜਿਹੜਾ ਤਨਕਾਰ ਹੈ ਇਹਨੂੰ ਬਰਿਆਂ ਕਰਨਾ ਹੈ, ਔਰ ਇਸ ਨੂੰ ਬਰਿਆਂ ਕਰਕੇ ਇਸ ਨੂੰ ਜਨਾਬ ਯਾਨੀ ਕਿ ਇਹਨੂੰ ਫੁੱਲਾ ਕਰਨਾ ਹੈ। ਫੁੱਲਾ ਦਾ ਮਤਲਬ ਹੈ ਕਿ ਇਸ ਨੂੰ ਤੁਸੀਂ ਫਰਜ਼ ਕੀਤਾ ਕਿ ਜਿੰਨੀ ਇਹਦੀ ਡੋਜ਼ ਲਵੋਗੇ ਇਹ ਸਾਰੀਆਂ ਚੀਜ਼ਾਂ ਤੁਸੀਂ ਕਮ ਕਮ ਜਿਹੜਾ ਨਾ ਕਿ ਇੱਕ ਇੱਕ ਤੋਲਾ ਲੈਣੀਆਂ ਨੇ। ਠੀਕ ਹੈ, ਇੱਕ ਤੋਲਾ ਜਾਂ ਇਹ ਲਵੋਗੇ, ਇਸ ਨੂੰ ਫੁੱਲਾ ਕਰਨਾ ਹੈ ਅੱਛੀ ਤਰ੍ਹਾਂ। ਫੁੱਲੇ ਦਾ ਮੁਰਾਦ ਇਹ ਹੁੰਦਾ ਹੈ ਕਿ ਇਹਨੂੰ ਤੁਸੀਂ ਇੱਕ ਕੜਾਈ ਦੇ ਵਿੱਚ ਰੱਖ ਕੇ, ਬਾਕੀ ਇਹਨੂੰ ਮੈਂ ਦੂਸਰੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਵੀ ਹੈ, ਇਹਨੂੰ ਜਿਸ ਤਰ੍ਹਾਂ ਕਿ ਇਹ ਪੀਸ ਹੋਏਗਾ ਤੋਲੇ ਦਾ ਅੰਦਾਜ਼ਨ, ਇਹਨੂੰ ਇੱਕ ਕੜਾਈ ਦੇ ਵਿੱਚ ਰੱਖ ਕੇ ਨੀਚੇ ਅੱਗ ਜਲਾ ਕੇ ਇਸ ਦੇ ਉੱਤੇ ਇੱਕ ਮਿੱਟੀ ਦਾ ਬਰਤਨ, ਯਾਨੀ ਕਿ ਮੈਂ ਤੁਹਾਨੂੰ ਦੱਸਣਾ, ਇੱਕ ਇਸ ਤਰ੍ਹਾਂ ਨੀਚੇ ਰੱਖ ਕੇ ਤੇ ਇਸ ਤਰ੍ਹਾਂ ਉੱਤੇ ਮਿੱਟੀ ਦਾ ਬਰਤਨ ਜਿਹੜਾ ਨਾ ਉਹਦੇ ਉੱਤੇ, ਜ਼ਰੂਰੀ ਨਹੀਂ ਹੈ ਕਿ ਮਿੱਟੀ ਦਾ ਬਰਤਨ ਐਡਾ ਹੀ ਹੋਵੇ, ਯਾਨੀ ਕਿ ਕੜਾਈ ਦੇ ਵਿੱਚ ਸਿਰਫ ਦਵਾਈ ਦੇ ਉੱਤੇ ਮਿੱਟੀ ਦਾ ਬਰਤਨ ਆ ਜਾਏ। ਉਹ ਮਿੱਟੀ ਦਾ ਬਰਤਨ ਜਿਹੜਾ ਉਹਦੇ ਉੱਤੇ ਆ ਜਾਏਗਾ, ਫਿਰ ਤੁਸੀਂ ਕਮ ਸੇ ਕਮ 1 ਘੰਟੇ ਬਾਅਦ ਉਸ ਨੂੰ ਦੇਖੋ ਔਰ ਉਹ ਬਿਲਕੁਲ ਜਿਹੜਾ ਨਾ ਉਹ ਫੁੱਲਾ ਹੋ ਚੁੱਕਿਆ ਹੋਵੇਗਾ। ਉਸ ਨੂੰ ਪੀਸ ਕੇ ਦੁਬਾਰਾ ਫਿਰ ਇਸੇ ਤਰ੍ਹਾਂ ਹੀ ਤੁਸੀਂ ਅੱਗ ਦੇ ਉੱਤੇ ਰੱਖਣਾ ਹੈ, ਉਹਨੂੰ ਦੁਬਾਰਾ ਫਿਰ ਉਹ ਫੁੱਲਾ ਕਰਨਾ ਹੈ। ਇਹਨੂੰ ਕਮ ਸੇ ਕਮ 3 ਦਫਾ ਤੁਸੀਂ ਕਰਨਾ ਹੈ। ਅਗਰ 3 ਦਫਾ ਨਹੀਂ ਕਰੋਗੇ ਤਾਂ ਕਮ ਸੇ ਕਮ 2 ਦਫਾ ਲਾਜ਼ਮੀ ਕਰਨਾ ਹੈ, ਤਾਂ ਕਿ ਇਹ ਜਿਹੜਾ ਤਨਕਾਰ ਹੈ ਇਹ ਕੁਸ਼ਤਾ ਹੋ ਜਾਏਗਾ। ਠੀਕ ਹੈ, ਉਸ ਤੋਂ ਅਗਲੀ ਆਈਟਮ ਜਿਹੜੀ ਹੈ, ਇਹਨੂੰ ਵੀ ਤੁਸੀਂ ਕੁੱਟ ਕੇ ਪਾਊਡਰ ਬਣਾਉਣਾ ਹੈ। ਪਾਊਡਰ ਬਣਾ ਕੇ ਇਹਨੂੰ ਕੱਪੜ ਛਾਣ ਕਰਨਾ ਹੈ, ਯਾਨੀ ਕਿ ਕੱਪੜੇ ਦੇ ਵਿੱਚੋਂ ਛਾਨਣਾ ਹੈ। ਅਸੀਂ ਇੱਕ ਅਲੱਗਾ ਪਿੱਛੇ ਵੀਡੀਓ ਦੇ ਵਿੱਚ ਮੈਂ ਕੱਪੜੇ 'ਚ ਛਾਨਣ ਦਾ ਵੀ ਤਰੀਕਾਕਾਰ ਦੱਸ ਚੁੱਕਿਆ ਵਾਂ। ਸੁੰਡੇ ਤੇ ਸੁੰਡ ਨੂੰ ਵੀ ਇਸੇ ਤਰ੍ਹਾਂ ਅੱਛੀ ਤਰ੍ਹਾਂ ਕੁੱਟ ਕੇ ਤੇ ਇਹਨੂੰ ਕੱਪੜ ਛਾਣ ਹੀ ਕਰਨਾ ਹੈ, ਯਾਨੀ ਕਿ ਜਿਹੜੀਆਂ ਸਾਰੀਆਂ ਆਈਟਮਾਂ ਨੇ ਨਾ ਇਹਨਾਂ ਨੂੰ ਤੁਸੀਂ ਕੱਪੜ ਛਾਣ ਹੀ ਕਰਨਾ ਹੈ। ਉਸ ਤੋਂ ਬਾਅਦ ਜਨਾਬ ਕੱਪੜ ਛਾਣ ਕਰਨ ਤੋਂ ਬਾਅਦ ਤੁਸੀਂ ਜੰਗਲੀ ਸ਼ਹਿਦ ਲੈਣਾ। ਜੰਗਲੀ ਸ਼ਹਿਦ ਨਾਲ ਇਹਦੀ ਆਈਟਮ ਹੋਏਗੀ ਅਗਲੀ। ਇਹਨਾਂ ਸਾਰੀਆਂ ਚੀਜ਼ਾਂ ਨੂੰ, ਯਾਨੀ ਕਿ ਜੰਗਲੀ ਸ਼ਹਿਦ ਤੁਸੀਂ ਕਮ ਸੇ ਕਮ 100 ਗ੍ਰਾਮ ਹੋਣਾ ਚਾਹੀਦਾ ਇਹਨਾਂ ਸਾਰੀਆਂ ਚੀਜ਼ਾਂ 'ਚ। ਇਹਨਾਂ ਨੂੰ ਕਿਸੇ ਡੱਬੀ ਲੈ ਕੇ, ਕੋਈ ਜਿਸ ਤਰ੍ਹਾਂ ਕਿ ਇਹ ਡੱਬੀ ਹੈ, ਇਹਨੂੰ ਡੱਬੀ ਲੈ ਕੇ ਤੇ ਇਸ ਦੇ ਅੰਦਰ ਸਾਰੀਆਂ ਚੀਜ਼ਾਂ ਸ਼ਾਮਲ ਕਰ ਦੇਣੀਆਂ ਨੇ। ਸਾਰੀਆਂ ਚੀਜ਼ਾਂ ਡੱਬੀ ਦੇ ਅੰਦਰ ਸ਼ਾਮਲ ਕਰਕੇ ਉਹਨੂੰ ਅੱਛੀ ਤਰ੍ਹਾਂ ਮਿਕਸ ਕਰ ਦੇਣਾ ਹੈ, ਯਾਨੀ ਕਿ ਜਿਹੜੀਆਂ ਸਾਰੀਆਂ ਚੀਜ਼ਾਂ ਕੱਪੜ ਛਾਣ ਕਰਨੀਆਂ ਨੇ ਤੇ ਜੰਗਲੀ ਸ਼ਹਿਦ ਨੂੰ ਸਾਰਿਆਂ ਨੂੰ ਡੱਬੇ ਦੇ ਵਿੱਚ ਮਿਕਸ ਕਰ ਦੇਣਾ ਹੈ। ਉਹ ਤੁਹਾਡੇ ਕੋਲ ਇੱਕ ਬਹੁਤ ਹੀ ਵਧੀਆ ਤੇ ਬੜੀ ਅੱਛੀ ਮਾਜੂਨ ਤਿਆਰ ਹੋ ਜਾਏਗੀ। ਉਸ ਮਾਜੂਨ ਨੂੰ ਤੁਸੀਂ ਚੱਟ ਕੇ ਤੇ ਇਸਤੇਮਾਲ ਕਰਨਾ ਹੈ, ਯਾਨੀ ਕਿ ਚਮਚ ਹੈ ਨਾ, ਚਮਚ ਦੀ ਬੈਕ ਸਾਈਡ ਤੋਂ, ਜਾਂ ਚਾਹ ਵਾਲੀ ਛੋਟੀ ਚਮਚ ਹੋਵੇ ਤੇ ਉਸ ਦਾ ਚੌਥਾ ਹਿੱਸਾ, ਅਗਰ ਛੋਟਾ ਬੱਚਾ ਹੈ ਉਹ ਵੀ ਖਾ ਸਕਦਾ, ਲੇਕਿਨ ਉਹ ਫਿਰ ਇਹ ਮਿਰਚਾਂ ਦੀ ਵਜ੍ਹਾ ਤੋਂ ਨਹੀਂ ਵੀ ਖਾਏਗਾ। ਅਗਰ ਵੱਡਾ ਬੰਦਾ ਹੈਗਾ ਤੇ ਉਹ ਅੱਧੀ ਚਮਚ ਵੀ ਇਸਤੇਮਾਲ ਕਰ ਸਕਦਾ ਹੈ, ਲੇਕਿਨ ਹਰ 6 ਘੰਟੇ ਤੋਂ ਬਾਅਦ। ਔਰ ਇਸ ਦੇ ਨਾਲ ਜਨਾਬ ਗਲੇ ਨੂੰ ਬੜਾ ਬਿਹਤਰੀਨ ਫਾਇਦਾ ਦੇਗੀ।
ਖਾਂਸੀ ਨੂੰ ਬਹੁਤ ਹੀ ਅੱਛਾ ਫਾਇਦਾ, ਖਾਂਸੀ ਵਾਸਤੇ ਇੱਕ ਸਪੈਸ਼ਲ ਚੀਜ਼ ਹੈ। ਔਰ ਇਸ ਤੋਂ ਇਲਾਵਾ ਇਹ ਤੁਹਾਡੀ ਬਲਗਮ ਨੂੰ ਖਾਰਿਜ ਕਰੇਗੀ। ਇਹ ਜਿਹੜਾ ਚੀਜ਼ਾਂ ਦਾ ਮਰਕਬ ਹੈ, ਹਾਲਾਂਕਿ ਦੇਖੋ ਇਸ ਤਰ੍ਹਾਂ ਤਕਰੀਬਨ ਨੁਕਸੇ ਕੋਈ ਵੀ ਸਮਝਾਉਂਦਾ ਨਹੀਂ ਹੈਗਾ, ਨਾ ਹੀ ਕੋਈ ਦੱਸਦਾ ਹੈ। ਅਗਰ ਅਸੀਂ ਇਹ ਸਦਕਾ ਜਾਰੀਆ ਸਮਝ ਕੇ ਤੇ ਇਹਨੂੰ ਅਸੀਂ ਅਪਲੋਡ ਕਰੀਦਾ ਤੁਹਾਡੀ ਖਿਦਮਤ ਦੇ ਵਿੱਚ, ਤੇ ਤੁਹਾਨੂੰ ਇਹ ਚਾਹੀਦਾ ਹੈ ਕਿ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਤਾਂ ਕਿ ਹੋਰ ਦੋਸਤਾਂ ਦਾ ਵੀ ਫਾਇਦਾ ਹੋ ਸਕੇ। ਤੁਸੀਂ ਸਦਕਾ ਜਾਰੀਆ ਸਮਝ ਕੇ ਤੇ ਇਹਨੂੰ ਸ਼ੇਅਰ ਕਰਿਆ ਕਰੋ। ਤੇ ਜਿਹੜਾ ਕਿ ਇਹਨੂੰ ਲਾਈਕ ਕਰਨਾ, ਇਹਨੂੰ ਸਬਸਕ੍ਰਾਈਬ ਕਰਨਾ, ਉਹ ਤੇ ਸਾਡਾ ਹੱਕ ਹੈਗਾ ਕਿ ਉਹ ਤੁਹਾਨੂੰ ਕਰਨਾ ਚਾਹੀਦਾ ਹੈ, ਬਲਕਿ ਅੱਗੇ ਦੋਸਤਾਂ ਨੂੰ ਵੀ ਕਹਿਣਾ ਚਾਹੀਦਾ ਹੈ। ਤੇ ਮੈਨੂੰ ਉਮੀਦ ਹੈ ਕਿ ਇਨਸ਼ਾਅੱਲਾ ਇਹ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਈ ਹੋਵੇਗੀ। ਤੇ ਇਹ ਗੱਲ ਮੈਂ ਫਿਰ ਕਹਿੰਦਾ ਜਾਂਦਾ ਵਾਂ। ਹਾਂ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਸਮਝਾਉਂਦਾ ਜਾਵਾਂ। ਅਗਰ ਇਹ ਜਿਹੜੀ ਤੁਸੀਂ ਮਜੂਨ ਬਣਾਉਂਦੇ ਹੋ ਨਾ, ਅਗਰ ਇਸੇ ਮਜੂਨ ਨੂੰ ਤੁਸੀਂ 1 ਕੱਪ ਪਾਣੀ ਦਾ ਗਰਮ ਕਰਕੇ ਉਸ ਦੇ ਵਿੱਚ ਵੀ ਮਿਕਸ ਕਰਕੇ ਖਾ ਲਵੋ ਤੇ ਫਿਰ ਵੀ ਠੀਕ ਹੈ। ਅਗਰ ਉਹ ਕੱਪ ਪਾਣੀ ਦਾ ਉਹ ਖਾ ਕੇ ਤੇ ਬਾਅਦ ਵਿੱਚ ਵੀ ਪੀ ਲਵੋ ਤੇ ਫਿਰ ਵੀ ਬਹੁਤ ਵਧੀਆ ਹੋਏਗਾ, ਯਾਨੀ ਕਿ ਉਸ ਦਾ ਬਹੁਤ ਹੀ ਅੱਛਾ ਤੇ ਬਹੁਤ ਹੀ ਵਧੀਆ ਰਿਜ਼ਲਟ ਹੋਏਗਾ। ਤੇ ਉਮੀਦ ਹੈ ਇਨਸ਼ਾਅੱਲਾ ਇਹ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਈ ਹੋਵੇਗੀ। ਇਹਨੂੰ ਲਾਈਕ ਕਰਿਓ, ਇਹਨੂੰ ਸ਼ੇਅਰ ਕਰਿਓ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਅਗਲੀ ਵੀਡੀਓ ਨਾਲ ਫਿਰ ਮਿਲਾਂਗੇ। ਇਜਾਜ਼ਤ, ਅੱਲਾਹ ਹਾਫਿਜ਼, अस्सलामु अलैकुम वरहमतुल्लाहि वबरकातुहू। गए बतेरे सरकार नु कमांगे, गम हो गए बतेरे सरकार नु कमांगे। दरदान पाए घेरे, दरदान पाए घेरे सरकार।